ਹੈਲੋ ਫਰੈਂਡਸ, ਵੈਲਕਮ ਬੈਕ ਟੂ ਮਾਈ YouTube ਚੈਨਲ। ਤੇ ਅੱਜ ਆਪਾਂ ਬਲੌਗ ਬਣਾਇਆ ਹੈ ਜੈਪੁਰ ਟ੍ਰਿਪ ਤੇ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਟ੍ਰਿਪ। Whispering pines, secrets untold, carrying tales only the forest holds. Moonlight spills. चलो जी ताकि के ਤੁਹਾਨੂੰ ਸਾਡਾ ਬਲੌਗ ਪਸੰਦ ਆਇਆ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਆ ਨੈਕਸਟ ਬਲੌਗ 'ਚ, ਜਿਹਦੇ ਵਿੱਚ ਆਪਾਂ ਜੈਪੁਰ ਦੇ ਹਵਾ ਮਹਿਲ ਤੇ ਹੋਰ ਵੀ ਇੰਟਰਸਟਿੰਗ ਚੀਜ਼ਾਂ ਦੇਖ